हेलो बच्चों, नमस्कार, सत श्री अकाल, सलाम। की हाल चाल है? मैं उम्मीद कर रही हूँ कि सारे बच्चे जो इस वीडियो नू देख रहे हैं वो बहुत अच्छे, सेहतमंद ते हंसते खेलते ये वीडियो देख रहे होंगे, बढ़िया होंगे। ठीक है, मैं तुहाडी मैम मान मैम। मैं एक नवी सीरीज नवे चैनल ते शुरू की है जिदे विच में आईसीएसई बोर्ड की क्लास वन की क्लासेस की बुक्स नू पंजाबी च एक्सप्लेन करना चाहती। ठीक है, हो सकता है कि तुहाडे लिए हेल्पफुल होवे। मेरी अपनी बेटी मेरे तो दूर रहती है, मैं उन्हें इसी तरीके ना पढ़ानी हाँ क्योंकि वो पिंड च रहती है ते मैं शहर च जॉब करती हाँ। तो मैं सोच रही कि हाँ जिदा भी मैं प्रॉब्लम फेस करती हाँ, हो सकता है कि मेरी वर्गी बहुत सारिया मावं फेस कर दिया होंगे, उन्हों को टाइम नहीं होएगा या पिंडा कई बार इंग्लिश प्रॉपर एजुकेशन नहीं मिलती हैगी। ठीक है, पर बच्चे नो अच्छे स्कूल से भी पढ़ाना है। ठीक है, तो हो सकता है कि मेरा ये वीडियो जी है वो किसी उच्च योगदान पा सके। ये वीडियो बिल्कुल एडिटेड नहीं है क्योंकि मैं अपने फोन के स्क्रीन रिकॉर्डर तो बना रही हूँ। ठीक है, तो आप शुरू कर रहे हैं इंग्लिश रीडर क्लास वन की। ठीक है, पहले आप इंग्लिश रीडर, फिर आप और बाकी सारी बुक्स करांगे। ठीक है, तो इंग्लिश रीडर बुक द चैप्टर वन, लेसन वन। ठीक है, ये लेसन है आई एम नॉट गोइंग टू गेट अप टूडे के। एक बच्चा है इस पोएम च, ठीक है, एक मुंडा है, वो इस पोएम च बस आज वो उठना नहीं चाह रहा है। ठीक है, आई एम नॉट गोइंग टू गेट अप टूडे कि आज मैं सोना है, आज मैं उठना नहीं है। ठीक है, अ बॉय डिसाइडेड टू स्लीप इन वन डे। एक लड़का जो एक दिन लिए सोने का डिसाइड करता है कि आज मैं बस सोना है, निश्चित करता है कि मैं सोना है। एक्सटॉलिंग हिज डीप पिलो एंड वार्म बेड कि उन्हें बस कि हाँ आज मेरा बेड गर्म है, मेरा पिलो डीप है, गहरा है, बस आज मेरे बीच ही बड़े रहना है, बेड के बीच ही बड़े रहना है। ठीक है, ही बोस्ट दैट हिज फैमिली, हिज नेबर, द पुलिस, न्यूज मीडिया एक्सेट्रा कैन डू नथिंग टू राउज हिम कि आज सारे ही मतलब वो दे गुआंढी लग जाना दी फैमिली पुलिस न्यूज मीडिया पेपर मीडिया। ठीक है, सारे ही लग जान उठानू पर वो आज उन्हें उठा नहीं सकते, स्पेशली विद वैरायटी ऑफ नॉइस मेकर्स। स्पेशली मतलब कि जिदा कि कोई भी अगर वो देख गया कि शोर मचा रहा है या कुछ भी कर रहा है, पर आज उन्हें डिसाइड किया है कि मैं नहीं उठना है। ठीक है, आपा की करांगे एक बार सारी पोएम नु ना रिसाइट, रिसाइट मतलब कि जितना मैं बोलूंगी तो पीछे तुसी बोलना है। ठीक है, आपा सारी पोएम नु एक बार रिसाइट करांगे। ठीक है, उस तो बाद मैं सारी पोएम दी पंजाबी च तानू एक्सप्लेन कर दांगी, तो उस तो बाद आपा बैक एक्सरसाइज करांगे, नेक्स्ट पार्ट च करांगे। ठीक है, ते आपा शुरू करिए फिर। ठीक है, चलो फिर स्टार्ट करिए। चलो, आई एम नॉट गोइंग टू गेट अप टूडे, ये है पोएम का नाम। ठीक है, चलो शुरू। Please let me be. Please let me be. Please go away. Please go away. I am not going to get up today. I am not going to get up today. The alarm can ring. The alarm can ring. The birds can peep. The birds can peep. My bed is warm. My bed is warm. And my pillow is deep. And my pillow is deep. Today is the day. Today is the day. I am going to sleep. I am going to sleep. I don't care if the birds I don't care if the kids are getting up. I don't care if the kids are getting up. All over the town. All over the town. Let the kids get up in Alaska. Let the kids get up in Alaska. And in China. And in China. I'm staying down. I'm staying down. I have never been so sleepy. I have never been so sleepy. I can't remember since when.
I can't remember since when. You can take away my breakfast. You can take away my breakfast. Give my egg back to hen. Give my egg back to hen. You can tickle my feet. You can tickle my feet. You can shake my bed. You can shake my bed. You can pour cold water on my head. You can pour cold water on my head. In bed, I am going to stay. In bed, I am going to stay. I don't care what the neighbors say. I don't care what the neighbors say. I never like them anyway. I never like them anyway. You won't get me up. You won't get me up with the strawberry shake. With a strawberry shake. You won't get me up. You won't get me up with a marshmallow cake. With a marshmallow cake. Nor with a butterscotch or two. Not with a butterscotch or two. My tongue is asleep. My tongue is asleep. And my teeth are two. And my teeth are two. You can print it in the paper. You can print it in the paper. Spread the news all over the town. Spread the news all over the town. But nothing's going to get me up. But nothing's going to get me up. Today, I'm staying down. Today, I'm staying down. You can put up the whole thing on TV. You can put up the whole thing on TV. But I won't get up today. But I won't get up today. Today's my day for, today's my day for Woozy Snoozy. Woozy Snoozy. ठीक है, आप सारी पोएम, इतने पोएम खत्म होगी, आप सारी पोएम डिसाइड कर लेती है, ठीक है, हुण आप हौली हौली सारी पोएम नू जिहड़ी है ओ पंजाबी करांगे, ठीक है, हुण सारी पोएम दी आप की करांगे पंजाबी च, ठीक है, मैं एक्सप्लेन करांगी ताकि तुहानू भी मतलब जब आप नू कोई भी चीज ना चंगी तरह समझ आ जाए ना, हाँ इहदा मतलब की है, तदे आप नू चंगी तरह याद होंदी है, ठीक है, ते मतलब हमेशा आपां नूं अपनी भाषा च ही समझ आंदा है, ठीक है, जो तुसी लैंग्वेज जो तुसी भाषा घरे बोलदे हो ना, जे तुसी अपने मम्मी पापा नाल पंजाबी बोलदे हो, तुहानूं पंजाबी च ओह चीज अगर समझाई जाए ना, पंजाबी नाल ते इशारिआं नाल जेकर ओह चीज समझाई जाए तो चीज बड़ी मतलब कोई भी पोएम कोई भी कहानी कोई भी वर्ड है, ठीक है, वो हमेशा याद रहिंदा, ठीक है, ते आपां फिर शुरू करिए, चलो ठीक है, ओके चलो शुरू करदे फिर, ठीक है, प्लीज लेट मी बी, प्लीज कदों बोलते हैं आपां, ठीक है, जब किसी नू मतलब कोई रिक्वेस्ट करनी होवे, ठीक है, तब कह दो प्लीज मेरा एक काम कर दो, ठीक है, ओ ना कृपा करके मेरा एक काम कर दो, जिदा मेरी बेटी है उन्हें अगर किसी चीज ने मैनू बनाना है तो कहना प्लीज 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 मम्मा प्लीज प्लीज प्लीज, ठीक है, तुसी भी अपने मम्मा नाल इदां करदे होगे प्लीज, ठीक है, उदा ही वो बच्चा कह रहा है कि प्लीज लेट मी बी, के प्लीज मैं जिदा हैगा मैनू उदा रहन दो, लेट मी बी मतलब मैं जिदा हैगा मैनू उदा रहन दो, जे मैं सो रहा तो मैनू सो लेन दो, प्लीज गो अवे मतलब दूर जाओ, ठीक है, चले जाओ, अवे मतलब दूर, गो मतलब जाओ, प्लीज गो अवे कृपा करके दूर जाओ, मतलब वो कहना चाह रहा है कि मेरे कमरे से चले जाओ, मैनू सो लेन दो, ठीक है, मेरे कमरे से चले जाओ, आई एम नॉट गोइंग टू गेट अप टूडे, आज नहीं मैं उठना, ठीक है, आज मैं उठने वाला नहीं है, आज मैं सोना है, मैं आज सोऊंगा बस, ठीक है, द अलार्म कैन रिंग, द
ਤੁਸੀਂ ਵੀ ਇਹ ਸਾਡੇ ਮੰਮੀ ਤੁਹਾਡੇ ਮੰਮੀ ਨੇ ਤੁਹਾਨੂੰ ਉਠਾਉਣਾ ਹੁੰਦਾ ਹੈ ਠੀਕ ਹੈ ਉਹ ਅਲਾਰਮ ਫਿਕਸ ਕਰ ਦਿੰਦੇ ਕਿ ਹਾਂ ਜੀ ਜੇ ਜੇ ਸਕੂਲ ਸਵੇਰੇ 7 ਵਜੇ ਤੁਹਾਨੂੰ 6 ਵਜੇ ਉਠਾਉਣਗੇ 8 ਵਜੇ ਤੁਹਾਨੂੰ 7 ਵਜੇ ਉਠਾਉਣਗੇ ਠੀਕ ਹੈ ਇਦਾਂ ਹੀ ਹੋ ਸਕਦਾ ਹੈ ਕਿ ਉਹਦੀ ਮੰਮੀ ਨੇ ਵੀ ਅਲਾਰਮ ਲਗਾਇਆ ਹੋਵੇ ਠੀਕ ਹੈ ਉਹ ਕਹਿੰਦਾ ਅਲਾਰਮ ਵੱਜਦਾ ਹੈ ਤਾਂ ਵੱਜ ਲਿੰਦੋ ਠੀਕ ਹੈ ਕਹਿੰਦ ਰਹੀ ਅਲਾਰਮ ਵੱਜਣਾ ਟ੍ਰਿੰਗ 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 ਕਰਕੇ ਵੱਜਦਾ ਨਾ ਅਲਾਰਮ ਤੁਹਾਨੂੰ ਉਠਾਉਂਦਾ ਹੈ ਠੀਕ ਹੈ ਤੁਸੀਂ ਬੰਦ ਕਰਕੇ ਤੇ ਫਿਰ ਸੋ ਜਾਂਦੇ ਹੋ ਠੀਕ ਹੈ ਉਹ ਕਹਿੰਦਾ ਅਲਾਰਮ ਨਹੀਂ ਵੱਜਣਾ ਹੈ ਤੇ ਅਲਾਰਮ ਵੱਜ ਸਕਦਾ ਜਿੰਨਾ ਮਰਜ਼ੀ ਵੱਜੀ ਜਾਵੇ ਠੀਕ ਹੈ ਦ ਬਰਡਸ ਕੈਨ ਪੀਪ ਜਿਹੜੇ ਪੰਛੀ ਹੈ ਉਹ ਮੈਨੂੰ ਇਦਾਂ ਚਾਬੀ ਮਾਰ ਮਾਰ ਕੇ ਦੇਖ ਸਕਦੇ ਪੀਪ ਪੀ ਡਬਲਯੂ ਪੀ ਪੀਪ ਮਤਲਬ ਸੀਕ੍ਰੇਟਲੀ ਕਿਸੇ ਨੂੰ ਵਾਚ ਕਰਨਾ ਲੁਕ ਲੁਕ ਕੇ ਕਿਸੇ ਨੂੰ ਇਦਾਂ ਦੇਖਣਾ ਜਿੱਦਾਂ ਦਰਵਾਜ਼ਾ ਹੁੰਦਾ ਨਾ ਠੀਕ ਹੈ ਨਾ ਦਰਵਾਜ਼ੇ ਚੋਂ ਇਦਾਂ ਬੰਦਾ ਲੁਕ ਲੁਕ ਕੇ ਦੇਖਦਾ ਹੈ ਠੀਕ ਹੈ ਉਦਾਂ ਕਿ ਤੁਸੀਂ ਪੰਛੀ ਵੀ ਜੇ ਚਾਹੇ ਮੈਨੂੰ ਲੁਕ ਲੁਕ ਕੇ ਦੇਖ ਰਹੇ ਆ ਤੇ ਦੇਖੀ ਜਾਣ ਠੀਕ ਹੈ My bed is warm. ਮੇਰਾ ਬੈਡ ਗਰਮ ਹੈ ਉਹਨੇ ਕੰਬਲ ਵਗੈਰਾ ਲਿੱਤਾ ਹੋਣਾ ਠੰਡ ਦਾ ਮੌਸਮ ਹੋਣਾ ਮੈਨੂੰ ਮੇਰਾ ਬੈਡ ਗਰਮ ਹੈ My pillow is deep and my pillow is deep ਮਤਲਬ ਕਿ ਮੇਰਾ ਜਿਹੜਾ ਪਿੱਲੋ ਹੈ ਉਹ ਕਾਫੀ ਡੂੰਘਾ ਹੈ ਵਧੀਆ ਹੈ ਮਜ਼ਾ ਆ ਰਿਹਾ ਹੈ ਮੈਂ ਨਹੀਂ ਉੱਠਣਾ Today is the day I am going to sleep ਅੱਜ ਮੈਂ ਸਿਰਫ ਸੋਣਾ ਹੈ ਠੀਕ ਹੈ ਅੱਜ ਨਹੀਂ ਮੈਂ ਉੱਠਣਾ Today is the day ਅੱਜ ਹੀ ਉਹ ਦਿਨ ਹੈ ਕਿ ਮੈਂ ਅੱਜ ਸੋਣਾ ਹੈ ਠੀਕ ਹੈ I don't care if the kids are getting up all over the town. I don't care. ਮੈਨੂੰ ਨਹੀਂ ਫਰਕ ਪੈਂਦਾ ਠੀਕ ਹੈ ਆਪਾਂ ਕੋਈ ਵੀ ਗੱਲ ਕਰਨਾ ਕਿ ਹਾਂ ਉਹ ਫਲਾਣੇ ਨੇ ਇੱਦਾਂ ਕਰ ਲਿਆ ਠੀਕ ਹੈ ਆਪਾਂ ਆਪਣੇ ਬੱਚੇ ਨੂੰ ਕਹੀਏ ਕਿ ਦੇਖ ਤੂੰ ਤਾਂ ਉੱਠ ਹੀ ਨਹੀਂ ਰਿਹਾ ਉਹ ਦੇਖ ਗੁਆਂਢੀ ਦਾ ਬੱਚਾ ਤਾਂ ਕਿੰਨਾ ਜਲਦੀ ਉੱਠ ਗਿਆ ਕਹਿੰਦਾ ਮੈਨੂੰ ਨਹੀਂ ਪਰਵਾ I don't care. I don't care if the kids are getting up. ਮੈਨੂੰ ਨਹੀਂ ਪਰਵਾ ਕਿ ਜੇ ਬੱਚੇ ਉੱਠ ਹੀ ਜਾ ਰਹੇ ਆ all over the town. ਪੂਰੇ ਟਾਊਨ ਦੇ ਪੂਰੇ ਕਸਬੇ ਸ਼ਹਿਰ ਦੇ ਬੱਚੇ ਜੇ ਉੱਠ ਗਏ ਟਾਊਨ ਟੀ ਓ ਡਬਲਯੂ ਐਨ ਟਾਊਨ ਮਤਲਬ ਕਿ ਜਿਸ ਜਗ੍ਹਾ ਤੇ ਤੁਸੀਂ ਰਹਿ ਰਹੇ ਹੋ ਠੀਕ ਹੈ ਕਸਬਾ ਜਿੱਦਾਂ ਵੱਡੀ ਵੱਡੀ ਅੰਮ੍ਰਿਤਸਰ ਜਲੰਧਰ ਲੁਧਿਆਣਾ ਪਟਿਆਲਾ ਇਹ ਹੋ ਗਈਆਂ ਵੱਡੀਆਂ ਵੱਡੀਆਂ ਸਿਟੀਜ਼ ਠੀਕ ਹੈ ਜਿੱਦਾਂ ਬਟਾਲਾ ਹੋ ਗਿਆ ਤਰਨ ਤਾਰਨ ਹੋ ਗਿਆ ਠੀਕ ਹੈ ਬਿਆਸ ਹੋ ਗਿਆ ਇਹ ਹੈਗੇ ਟਾਊਨ ਠੀਕ ਹੈ ਕਿਉਂਕਿ ਇਹ ਛੋਟੇ ਸ਼ਹਿਰ ਹੈ ਛੋਟੇ ਸ਼ਹਿਰ ਨੂੰ ਕਹਿੰਦੇ ਆਪਾਂ ਟਾਊਨ ਓਕੇ ਠੀਕ ਹੈ ਚਾਹੇ ਉਹ ਸਾਰੇ ਛੋਟੇ ਸ਼ਹਿਰ ਦੇ ਜਿਹੜੇ ਬੱਚੇ ਆ ਜਿਹੜੇ ਉਹ ਸਾਰੇ ਚਾਹੇ ਉੱਠ ਜਾਣ ਮੈਨੂੰ ਨਹੀਂ ਪਰਵਾਹ ਠੀਕ ਹੈ ਲੈਟ ਦ ਕਿਡਸ ਗੈਟ ਅਪ ਇਨ ਅਲਾਸਕਾ ਅਲਾਸਕਾ ਇੱਕ ਅਮਰੀਕਾ ਦੀ ਸਟੇਟ ਹੈ ਉਹ ਇਹੋ ਜਿਹੀ ਜਗ੍ਹਾ ਹੈ ਕਿ ਜਿੱਥੇ ਨਾ ਹਮੇਸ਼ਾ ਹੀ ਬਰਫ਼ ਪਈ ਰਹਿੰਦੀ ਹੈ ਤੁਸੀਂ ਦੇਖੋ ਜਿਹੜੀ ਮਦਰ ਤੇ ਡਾਟਰ ਦੀ ਇੱਕ ਤੁਹਾਨੂੰ ਦਿਖ ਰਹੀ ਹੈ ਗ੍ਰੀਨ ਕਲਰ ਤੇ ਮਦਰ ਹੈ ਤੇ ਬੇਟੀ ਨੇ ਉਹ ਕੈਪ ਪਾਈ ਹੋਈ ਹੈ ਠੀਕ ਹੈ ਉਹ ਜਗ੍ਹਾ ਦੇਖੋ ਹਰ ਤਰਫ ਤੇ ਸਨੋ ਹੈਗੀ ਹੈ ਨਾ ਵਾਈਟ ਵਾਈਟ ਕਲਰ ਦੀ ਮਤਲਬ ਉੱਥੇ ਕਿੰਨੀ ਜ਼ਿਆਦਾ ਠੰਡ ਹੋਏਗੀ ਠੀਕ ਹੈ ਅਲਾਸਕਾ ਚ ਹਮੇਸ਼ਾ ਠੰਡ ਰਹਿੰਦੀ ਹੈ ਤੇ ਬੱਚਾ ਕਹਿ ਰਿਹਾ ਹੈ ਕਿ ਚਾਹੇ ਜਿਹੜੇ ਬੱਚੇ ਅਲਾਸਕਾ ਦੇ ਬੱਚੇ ਚਾਹੇ ਉਹ ਸਾਰੇ ਉੱਠ ਜਾਣ ਇੰਨੀ ਠੰਡ ਚ ਉੱਠ ਜਾਣ ਐਂਡ ਇਨ ਚਾਈਨਾ ਚਾਈਨਾ ਕਿੱਥੇ ਆ ਬਿਲਕੁਲ ਇੰਡੀਆ ਦੇ ਉੱਪਰ ਉੱਥੇ ਵੀ ਹਮੇਸ਼ਾ ਠੰਡ ਰਹਿੰਦੀ ਹੈ ਠੀਕ ਹੈ ਨਾ ਉੱਥੇ ਵੀ ਉਬੜ ਖਾਬੜ ਜਗ੍ਹਾ ਹੈਗੀ ਹੈ ਬਰਫ਼ ਪਈ ਰਹਿੰਦੀ ਹੈ ਤੇ ਉਹ ਬੱਚਾ ਕਹਿ ਰਿਹਾ ਚਾਹੇ ਅਲਾਸਕਾ ਦੇ ਬੱਚੇ ਸਾਰੇ ਉੱਠ ਜਾਣ ਚਾਹੇ ਚਾਈਨਾ ਦੇ ਬੱਚੇ ਸਾਰੇ ਉੱਠ ਜਾਣ ਚਾਹੇ ਮੇਰੇ ਸ਼ਹਿਰ ਦੇ ਬੱਚੇ ਉੱਠ ਜਾਣ ਆਈ ਐਮ ਸਟੇਇੰਗ ਅਪ ਮੈਂ ਨਹੀਂ ਉੱਠ ਰਿਹਾ ਮੈਂ ਸੋ ਰਿਹਾ ਠੀਕ ਹੈ ਬੱਚਾ ਨਹੀਂ ਉੱਠਣਾ ਚਾਹ ਰਿਹਾ ਉਹ ਬਸ ਸੋਣਾ ਚਾਹ ਰਿਹਾ I have never been so sleepy. ਮੈਂ ਮੈਨੂੰ ਕਦੀ ਮਤਲਬ ਇੰਨੀ ਉਨਿੰਦਰਾ ਮੈਂ ਕਦੀ ਵੀ ਨਹੀਂ ਰਿਹਾ ਸਲੀਪੀ ਮਤਲਬ ਉਨਿੰਦਰਾ ਕਿ ਬਹੁਤ ਨੀਂਦ ਆਈ ਹੋਵੇ ਉਹ ਚਿੱਤਾ ਨਾ ਜਾ ਰਿਹਾ ਹੋਵੇ ਕੋਈ ਜਿੱਦਾਂ ਮੰਮਾ ਕਹਿੰਦੇ ਨਹੀਂ ਥੋੜਾ ਪੜ੍ਹ ਲੈ ਤੇ ਤੁਸੀਂ ਕਹੋ ਨਹੀਂ ਮੈਨੂੰ ਤਾਂ ਬਹੁਤ ਨੀਂਦ ਆ ਰਹੀ ਹੈ ਮੈਂ ਨਹੀਂ ਉੱਠ ਸਕਦਾ ਠੀਕ ਹੈ I have never been so sleepy. ਮੈਨੂੰ ਇੰਨਾ ਉਨਿੰਦਰਾ ਕਦੇ ਵੀ ਨਹੀਂ ਹੋਇਆ ਇੰਨੀ ਨੀਂਦ ਕਦੇ ਵੀ ਨਹੀਂ ਆਈ I can't remember since when. Remember ਮਤਲਬ ਯਾਦ ਰੱਖਣਾ ਜਿੱਦਾਂ ਤੁਹਾਨੂੰ ਪੈਨਸਲ ਦਿੱਤੀ ਸੀ ਤੁਹਾਨੂੰ ਯਾਦ ਹੈ ਠੀਕ ਹੈ ਤੁਸੀਂ ਕਹੋਗੇ ਨਹੀਂ ਮੈਨੂੰ ਤਾਂ ਨਹੀਂ ਯਾਦ ਉਹ ਯਾਦ ਠੀਕ ਹੈ ਯਾਦ ਰਿਮੈਂਬਰ ਓਕੇ I can't remember since when ਮਤਲਬ ਕਦੋਂ ਤੋਂ ਮੈਨੂੰ ਯਾਦ ਹੀ ਨਹੀਂ ਮੈਨੂੰ ਕਦੋਂ ਤੋਂ ਮਤਲਬ ਮੈਂ ਇੰਨਾ ਮਤਲਬ ਸੌਣ ਦਾ ਫੀਲ ਕਰ ਰਿਹਾ ਕਿ ਮੈਨੂੰ ਨੀਂਦ ਬੜੀ ਆ ਰਹੀ ਹੈ ਇਦਾਂ ਮੈਂ ਪਹਿਲੇ ਕਦੀ ਨਹੀਂ ਫੀਲ ਕੀਤਾ ਜਾਂ ਮੈਨੂੰ ਯਾਦ ਨਹੀਂ ਕਿ ਮੈਂ ਕਦੀ ਫੀਲ ਕੀਤਾ ਹੋਵੇ ਯੂ ਕੈਨ ਟੇਕ ਅਵੇ ਮਾਈ ਬ੍ਰੇਕਫਾਸਟ ਤੁਸੀਂ ਮੇਰੇ ਲਈ ਜੋ ਬ੍ਰੇਕਫਾਸਟ ਬਣਾਇਆ ਯਮੀ ਯਮੀ ਦੇਖੋ ਚ ਬਨਾਨਾ ਜੂਸ ਹੈ ਸਭ ਕੁਝ ਹੈ ਠੀਕ ਹੈ ਇਹ ਸਾਰਾ ਜਿਹੜਾ ਮੇਰਾ ਬ੍ਰੇਕਫਾਸਟ ਹੈ ਸਵੇਰ ਦਾ ਖਾਣਾ ਤੁਸੀਂ ਲੈ ਜਾਓ ਠੀਕ ਹੈ ਚਾਹੇ ਮੇਰੇ ਤੋਂ ਦੂਰ ਲੈ ਜਾਓ ਅਵੇ ਮੈਂ ਦੂਰ ਟੇਕ ਅਵੇ ਮਤਲਬ ਦੂਰ ਲੈ ਕੇ ਜਾਣਾ ਗੋ ਅਵੇ ਮਤਲਬ ਦੂਰ ਚਲੇ ਜਾਓ ਦੂਰ ਜਾਣਾ ਗੋ ਜਾਣਾ ਟੇਕ ਅਵੇ ਮਤਲਬ ਲੈ ਕੇ ਜਾਣਾ ਠੀਕ ਹੈ ਤੁਸੀਂ ਲੈ ਜਾਓ ਠੀਕ ਹੈ ਮਾਈ ਬ੍ਰੇਕਫਾਸਟ ਬ੍ਰੇਕਫਾਸਟ ਹੁੰਦਾ ਜਿਹੜਾ ਸਵੇਰ ਦਾ ਖਾਣਾ ਹੁੰਦਾ ਹੈ ਠੀਕ ਹੈ Give my egg back to the hen. Egg ਮਤਲਬ ਅੰਡਾ ਆਪਾਂ ਨੂੰ ਕਿਹਦੇ ਕੋਲ ਮਿਲਦਾ
ਮੁਰਗੀਆਂ ਦਿੰਦੀਆਂ ਅੰਡਾ, ਫਿਰ ਉਹ ਸਾਡੇ ਕੋਲ ਆਉਂਦਾ, ਫਿਰ ਮੰਮਾ ਉਹਨੂੰ ਉਬਾਲ ਕੇ ਉਹਦਾ ਆਮਲੇਟ ਬਣਾ ਕੇ ਤੁਹਾਨੂੰ ਦਿੰਦੇ ਆ, ਠੀਕ ਹੈ। ਉਹ ਬ੍ਰੇਕਫਾਸਟ 'ਚ ਮੰਨ ਲਓ ਉਹਨਾਂ ਨੇ ਐਗ ਵੀ ਰੱਖਿਆ ਹੋਵੇ, ਤਾਂ ਬੱਚਾ ਕਹਿੰਦਾ ਹੈ ਕਿ ਜਿਹੜਾ ਮੇਰੇ ਲਈ ਤੁਸੀਂ ਐਗ ਲਿਆਂਦਾ ਹੈ ਨਾ, ਉਹ ਵੀ ਚਾਹੇ ਤੁਸੀਂ ਵਾਪਸ ਮੁਰਗੀ ਨੂੰ ਦੇ ਦਿਓ। ਵੈਸੇ ਉਬਲਿਆ ਅੰਡਾ ਕਿੱਦਾਂ ਮੁਰਗੀ ਨੂੰ ਦਿੱਤਾ ਜਾਏਗਾ, ਪਰ ਬੱਚਾ ਕਹਿ ਰਿਹਾ ਕਿ ਨਹੀਂ ਮੈਂ ਉੱਠਣਾ ਨਹੀਂ ਹੈ, ਚਾਹੇ ਤਾਂ ਤੁਸੀਂ ਮੇਰਾ ਅੰਡਾ ਹੈ ਉਹ ਵੀ ਮੁਰਗੀ ਨੂੰ ਦੇ ਦਿਓ ਜਾ ਕੇ, ਜਿਹੜਾ ਤੁਸੀਂ ਮੇਰੇ ਲਈ ਅੰਡਾ ਲਿਆਂਦਾ, ਠੀਕ ਹੈ। ਯੂ ਕੈਨ ਟਿਕਲ ਮਾਈ ਫੀਟ, ਟਿਕਲ ਮਤਲਬ ਕਿ ਜਿਹੜਾ ਜਦੋਂ ਵੱਡੇ ਤੁਹਾਨੂੰ ਗੁਦਗੁਦੀ ਨਹੀਂ ਕਰਦੇ ਆ, ਠੀਕ ਹੈ, ਪੇਟ 'ਚ ਗੁੜਗੁੜ ਗੁੜ ਕਰਦੇ ਆ, ਤੁਹਾਨੂੰ ਬਹੁਤ ਹੱਸੀ ਆਉਂਦੀ ਹੈ, ਹੈ ਨਾ। ਟਿਕਲ ਮੀਨਸ ਗੁਦਗੁਦੀ ਕਰਨਾ, ਜਿੱਦਾਂ ਤੁਹਾਨੂੰ ਇਹ ਪਿੱਛੇ 'ਚ ਦੇਖਿਆ ਪੈਰਾਂ 'ਚ ਇੱਦਾਂ ਇੱਦਾਂ ਕਰਕੇ ਗੁਦਗੁਦੀ ਕਰ ਰਹੇ ਹਾਂ, ਠੀਕ ਹੈ। ਉਹ ਕਹਿੰਦਾ ਚਾਹੇ ਤੁਸੀਂ ਮੇਰੇ ਪੈਰਾਂ 'ਚ ਗੁਦਗੁਦੀ ਕਰੀ ਜਾਓ, ਟਿਕਲ ਮਤਲਬ ਗੁਦਗੁਦੀ, ਠੀਕ ਹੈ। ਯੂ ਕੈਨ ਸ਼ੇਕ ਮਾਈ ਬੈਡ, ਮਤਲਬ ਆਹ ਮੰਨ ਲਓ ਬੈਡ ਦੇ ਤੇ ਇਹਨੂੰ ਐਂ ਕਰਕੇ ਸ਼ੇਕ ਕਰੀ ਜਾਣਾ, ਬਹੁਤ ਜ਼ੋਰ ਜ਼ੋਰ ਦੀ ਹਿਲਾਣਾ। ਜਿੱਦਾਂ ਇੱਕ ਦਵਾਈ ਦੀ ਬੋਤਲ ਹੁੰਦੀ ਹੈ ਸਾਡੇ ਕੋਲ, ਬੋਟਲ ਪਈ ਹੋਏਗੀ ਕੋਈ ਵੀ ਮੈਡੀਸਿਨ ਦੇ ਤਰੀਕੇ ਨਾਲ, ਸ਼ੇਕ ਵੈਲ ਬਿਫੋਰ ਯੂ, ਇੱਦਾਂ ਇੱਦਾਂ ਕਰਕੇ ਉਹਨੂੰ ਹਿਲਾਣਾ ਜ਼ੋਰ ਜ਼ੋਰ ਦੀ, ਫਿਰ ਉਹਨੂੰ ਚਮਚ 'ਚ ਪਾ ਕੇ ਫਿਰ ਪੀ ਲੈਣਾ, ਠੀਕ ਹੈ। ਇਸੇ ਤਰੀਕੇ ਨਾਲ ਚਾਹੇ ਤੁਸੀਂ ਬੈਡ ਨੂੰ ਐਂ ਕਰਕੇ ਜ਼ੋਰ ਜ਼ੋਰ ਦੀ ਹਿਲਾ ਦਿਓ, ਠੀਕ ਹੈ। ਤੁਸੀਂ ਚਾਹੁੰਦੇ ਹੋ ਤੁਸੀਂ ਯੂ ਕੈਨ ਸ਼ੇਕ ਮਾਈ ਬੈਡ, ਤੁਸੀਂ ਮੇਰੇ ਬੈਡ ਨੂੰ ਹਿਲਾ ਸਕਦੇ ਹੋ। ਯੂ ਕੈਨ ਪੋਰ ਕੋਲਡ ਵਾਟਰ ਔਨ ਮਾਈ ਹੈਡ, ਕੋਲਡ ਵਾਟਰ ਮਤਲਬ ਕੋਲਡ ਮਤਲਬ ਠੰਡਾ, ਠੀਕ ਹੈ। ਹੈਡ ਮਾਈ ਹੈਡ ਮਤਲਬ ਮੇਰਾ ਸਿਰ, ਠੀਕ ਹੈ। ਯੂ ਕੈਨ, ਤੁਸੀਂ ਚਾਹੋ ਤੇ ਤੁਸੀਂ ਕਰ ਸਕਦੇ ਹੋ, ਕੀ ਕਰ ਸਕਦੇ ਹੋ, ਪੋਰ, ਪੋਰ ਮਤਲਬ ਪਾਣਾ, ਠੀਕ ਹੈ। ਮੈਂ ਮਤਲਬ ਇਹ ਜਿਹੜਾ ਮੇਰੇ ਕੋਲ ਪਾਣੀ ਹੈ, ਐਮ ਐਸ ਪੋਰ ਕਰਨੀ ਹੈ, ਦਿਸ ਇਜ ਪੋਰ, ਓਕੇ। ਤੋ ਮਤਲਬ ਤੁਸੀਂ ਠੰਡਾ ਪਾਣੀ ਮੇਰੇ ਸਿਰ ਤੇ ਪਾ ਸਕਦੇ ਹੋ। ਇਨ ਬੈਡ ਆਈ ਐਮ ਗੋਇੰਗ ਟੂ ਸਟੇ, ਪਰ ਅੱਜ ਮੈਂ ਆਪਣੇ ਬੈਡ ਦੇ ਵਿੱਚ ਹੀ ਰਹਿਣਾ ਚਾਹੁੰਦਾ, ਠੀਕ ਹੈ, ਅੱਜ ਮੈਂ ਨਹੀਂ ਉੱਠਣਾ। ਬੱਚਾ ਮਤਲਬ ਬਹੁਤ ਠੀਕ ਹੈ, ਅੱਜ ਬਸ ਉਹਨੇ ਸੋਣਾ ਹੈ। ਆਈ ਡੋਂਟ ਕੇਅਰ ਵਾਟ ਦ ਨੇਬਰ ਸੇ, ਨੇਬਰਸ ਮਤਲਬ ਗੁਆਂਢੀ, ਜੇ ਜਿੱਦਾਂ ਤੁਹਾਡਾ ਘਰ ਹੈ, ਸਾਡੇ ਇੱਧਰ ਵੀ ਕੋਈ ਰਹਿੰਦਾ ਹੋਏਗਾ, ਸਾਡੇ ਘਰ ਦੇ ਇੱਧਰ ਵੀ ਕੋਈ ਰਹਿੰਦਾ ਹੋਏਗਾ, ਸਾਡੇ ਘਰ ਦੇ ਸਾਹਮਣੇ ਵੀ ਕੋਈ ਰਹਿੰਦਾ ਹੋਗਾ, ਸਾਡੇ ਘਰ ਦੇ ਪਿੱਛੇ ਵੀ ਕੋਈ ਰਹਿੰਦਾ ਹੋਏਗਾ, ਠੀਕ ਹੈ। ਉਹ ਗਲੀ ਦੇ ਵਿੱਚ ਸਾਰੇ ਲੋਕੀ ਰਹਿੰਦੇ ਹੋਣਗੇ, ਉਹਨਾਂ ਨੂੰ ਕੀ ਕਹਿੰਦੇ ਆਪਾਂ, ਗੁਆਂਢੀ, ਠੀਕ ਹੈ। ਤੁਸੀਂ ਆਂਟੀ, ਚਾਚੀ, ਮਾਸੀ, ਇੱਦਾਂ ਕਰਕੇ ਕਿਸੇ ਨਾ ਕਿਸੇ ਨੂੰ ਕੁਛ ਨਾ ਕੁਛ ਬੁਲਾਉਂਦੇ ਹੋਗੇ, ਠੀਕ ਹੈ ਨਾ। ਤੇ ਉਹਨਾਂ ਨੂੰ ਆਪਾਂ ਕੀ ਕਹਿੰਦੇ ਆ, ਗੁਆਂਢੀ, ਠੀਕ ਹੈ। ਤੇ ਉਹ ਕਹਿੰਦਾ ਕਿ ਮੈਨੂੰ ਨੀ ਪਰਵਾਹ ਕਿ ਗੁਆਂਢੀ ਕੀ ਕਹਿੰਦੇ ਆ, ਤੇ ਗੁਆਂਢੀ ਆ ਕਹਿੰਦੇ ਹਾਂ ਸਾਡਾ ਮੁੰਡਾ ਉੱਠਿਆ ਨੀ ਹਜੇ ਤੱਕ, ਕਿੰਨਾ ਟਾਈਮ ਹੋ ਗਿਆ, 7 ਵਜ ਗਏ ਤਾਂ ਤੇਰਾ ਮੁੰਡਾ ਨੀ ਉੱਠਿਆ, 11 ਵਜ ਗਏ ਤਾਂ ਤੇਰਾ ਮੁੰਡਾ ਨੀ ਉੱਠਿਆ, ਠੀਕ ਹੈ। ਉਹ ਕਹਿੰਦਾ ਕਿ ਮੈਨੂੰ ਨੀ ਪਰਵਾਹ ਕਿ ਗੁਆਂਢੀ ਕੀ ਕਹਿੰਦੇ ਆ। ਆਈ ਨੈਵਰ ਲਾਈਕ ਦੈਮ ਐਨੀਵੇ, ਮੈਂ ਉਹਨਾਂ ਨੂੰ ਪਸੰਦ ਵੀ ਨਹੀਂ ਕਰਦਾ, ਮੈਂ ਉਹਨਾਂ ਨੂੰ ਕਦੇ ਪਸੰਦ ਕੀਤਾ ਹੀ ਨਹੀਂ, ਨੈਵਰ ਮਤਲਬ ਕਦੇ ਵੀ, ਠੀਕ ਹੈ, ਕਦੇ ਵੀ ਨਹੀਂ ਕੀਤਾ। ਲਾਈਕ ਮਤਲਬ, ਲਾਈਕ ਮਤਲਬ ਪਸੰਦ ਕਰਨਾ, LIKE, ਲਾਈਕ ਮਤਲਬ ਪਸੰਦ ਕਰਨਾ, ਠੀਕ ਹੈ। ਐਨੀਵੇ ਮਤਲਬ ਕਿਸੇ ਵੀ ਤਰ੍ਹਾਂ ਨਾਲ, ਮੈਂ ਉਹਨਾਂ ਨੂੰ, ਦੈਮ, ਦੈਮ ਕਿਹਦੇ ਲਈ ਯੂਜ਼ ਹੋ ਰਿਹਾ ਇੱਥੇ, ਇੱਕ ਪ੍ਰੋਨਾਊਨ ਹੈ, ਇਹ ਨੇਬਰਸ ਵਾਸਤੇ ਯੂਜ਼ ਹੋ ਰਿਹਾ, ਠੀਕ ਹੈ। ਆਈ ਨੈਵਰ ਲਾਈਕ ਦੈਮ ਐਨੀਵੇ, ਕਿ ਕਿਸੇ ਵੀ ਤਰੀਕੇ ਨਾਲ ਮੈਂ ਉਹਨਾਂ ਨੂੰ ਕਦੇ ਵੀ, ਨੈਵਰ ਮਤਲਬ ਕਦੇ ਵੀ, ਠੀਕ ਹੈ, ਮੈਂ ਉਹਨਾਂ ਨੂੰ ਕਦੇ ਵੀ ਨਹੀਂ ਪਸੰਦ ਕੀਤਾ। ਯੂ ਵਾਂਟ ਗੈਟ ਮੀ ਅਪ ਵਿਦ ਅ ਸਟ੍ਰੋਬਰੀ ਸ਼ੇਕ, ਸਟ੍ਰੋਬਰੀ ਸ਼ੇਕ ਬੱਚਿਆਂ ਨੂੰ ਬਹੁਤ ਪਸੰਦ ਹੁੰਦਾ, ਬੱਚਿਆਂ ਨੂੰ ਸਟ੍ਰੋਬਰੀ ਬਹੁਤ ਪਸੰਦ ਹੁੰਦੀ ਹੈ, ਠੀਕ ਹੈ ਨਾ। ਬਸ ਉਹਨਾਂ ਨੂੰ ਕੀ ਪੀਣਾ, ਸਟ੍ਰੋਬਰੀ ਆਈਸਕ੍ਰੀਮ ਖਾਣੀ, ਸਟ੍ਰੋਬਰੀ ਸ਼ੇਕ ਕਿਹੜਾ ਪੀਣਾ, ਸਟ੍ਰੋਬਰੀ, ਠੀਕ ਹੈ ਨਾ। ਉਹ ਕਹਿੰਦੇ ਚਾਹੇ ਅੱਜ ਤੁਸੀਂ ਮੇਰੇ ਲਈ ਸਟ੍ਰੋਬਰੀ ਸ਼ੇਕ ਲੈ ਕੇ ਆਇਓ, ਠੀਕ ਹੈ, ਬਸ ਤੁਸੀਂ ਸਟ੍ਰੋਬਰੀ ਸ਼ੇਕ ਦੇ ਨਾਲ ਵੀ ਮੈਨੂੰ ਨਹੀਂ ਉਠਾ ਸਕਦੇ ਹੋ। ਯੂ ਵਾਂਟ ਗੈਟ ਮੀ ਅਪ ਵਿਦ ਅ ਮਾਰਸ਼ਮੈਲੋ ਕੇਕ, ਮਾਰਸ਼ਮੈਲੋ ਕੇਕ, ਤੁਸੀਂ ਦੇਖੋ ਕੇਕ ਦੇ ਆਲੇ ਦੁਆਲੇ ਕਿੰਨੀ ਸੋਹਣੀ ਸੋਹਣੀ ਟੌਫੀਆਂ ਡਿਫਰੈਂਟ ਡਿਫਰੈਂਟ ਕਲਰ ਦੀਆਂ ਲੱਗੀਆਂ ਹੋਈਆਂ ਨਾ, ਬਹੁਤ ਮਿੱਠਾ ਮਿੱਠਾ ਵਧੀਆ ਕੇਕ, ਠੀਕ ਹੈ। ਕਹਿੰਦਾ ਤੁਸੀਂ ਅੱਜ ਵਧੀਆ ਮਾਰਸ਼ਮੈਲੋ ਕੇਕ ਵੀ ਲਿਆਓ, ਤਦ ਵੀ ਮੈਂ ਉਹਦੇ ਨਾਲ ਨਹੀਂ ਉੱਠਣਾ ਹੈ। ਨੋਰ ਵਿਦ ਅ ਬਟਰ ਸਕੋਚ ਔਰ ਟੂ, ਨਾ ਮੈਂ ਇੱਕ ਬਟਰ ਸਕੋਚ, ਆਈਸਕ੍ਰੀਮ ਹੋ ਗਈ, ਟੌਫੀ ਹੋ ਗਈ, ਕੁਛ ਵੀ ਹੋ ਗਿਆ, ਠੀਕ ਹੈ ਨਾ, ਨਾ ਮੈਂ ਇੱਕ ਨਾਲ ਉੱਠਣਾ, ਨਾ ਹੀ ਮੈਂ ਦੋ ਨਾਲ, ਚਾਹੇ ਇੱਕ ਲਿਆ ਕੇ ਦੋ, ਚਾਹੇ ਮੈਨੂੰ ਤੁਸੀਂ ਦੋ ਲਿਆ ਕੇ ਦੋ। ਜਿੱਦਾਂ ਕਿ ਬੱਚਾ ਹੁੰਦਾ ਨਾ, ਅੱਛਾ ਮੈਨੂੰ ਸਟ੍ਰੋਬਰੀ ਕੇਕ ਲਿਆ ਦਿਓ, ਮੈਨੂੰ ਬਟਰ ਸਕੋਚ ਆਈਸਕ੍ਰੀਮ ਲਿਆ ਦਿਓ, ਮੈਂ ਉੱਠ ਜੂੰਗਾ। ਉਹ ਕਹਿੰਦਾ ਚਾਹੇ ਇੱਕ ਲਿਆ ਚਾਹੇ ਦੋ ਲਿਆ, ਮੈਂ ਨਹੀਂ ਉੱਠਣਾ ਅੱਜ ਨਹੀਂ ਮੈਂ ਉੱਠਣਾ। ਮਾਈ ਟੰਗ ਇਜ਼ ਅਸਲੀਪ, ਟੰਗ ਮਤਲਬ ਜੀ ਟੰਗ, ਠੀਕ ਹੈ। ਮਾਈ ਟੰਗ ਇਜ਼ ਅਸਲੀਪ, ਅਸਲੀਪ ਮਤਲਬ ਸੋ ਰਹੀ ਹੈ, ਮੇਰੀ ਜੀਬ ਸੋ ਰਹੀ ਹੈ। ਮਾਈ ਟੀਥ ਐਂਡ ਮਾਈ ਟੀਥ ਆਰ ਟੂ, ਮੇਰੇ ਦੰਦ ਵੀ ਸੋ ਰਹੇ ਆ, ਠੀਕ ਹੈ। ਟੀ ਡਬਲਯੂ ਟੀ ਐਸ ਟੀਥ ਮਤਲਬ ਸਾਰੇ ਦੰਦ, ਠੀਕ ਹੈ, ਦੰਦ ਸਾਰੇ ਸੋ ਰਹੇ ਆ। ਯੂ ਕੈਨ ਪ੍ਰਿੰਟ ਇਟ ਇਨ ਦਾ ਪੇਪਰ, ਇੱਥੇ ਪੇਪਰ ਮਤਲਬ ਨਿਊਜ਼ ਪੇਪਰ, ਤੁਹਾਡੇ ਘਰ ਨਿਊਜ਼ ਪੇਪਰ ਆਉਂਦਾ ਹੋਏਗਾ, ਠੀਕ ਹੈ ਨਾ। ਦਾਦਾ ਦਾਦੀ ਜਾਂ ਕੋਈ ਵੀ ਘਰ ਦਾ ਵੱਡਾ ਪੜ੍ਹਦਾ ਹੀ ਹੋਣਾ ਨਿਊਜ਼ ਪੇਪਰ, ਠੀਕ ਹੈ। ਜਦੋਂ ਵੀ ਇੱਦਾਂ ਦੀ ਕੋਈ ਆਪਾਂ ਖ਼ਬਰ ਦੇਖਣੀ ਹੁੰਦੀ ਹੈ, ਆਪਾਂ ਨਿਊਜ਼ ਪੇਪਰ ਪੜ੍ਹਦੇ ਹਾਂ, ਠੀਕ ਹੈ। ਉਹ ਬੱਚਾ ਕਹਿੰਦਾ ਕਿ ਚਾਹੇ ਤੁਸੀਂ ਮੇਰੇ ਨਾ ਉੱਠਣ ਦੀ ਖ਼ਬਰ ਪੇਪਰ 'ਚ ਛਪਵਾ ਦਿਓ, ਪ੍ਰਿੰਟ ਮਤਲਬ ਛਪਵਾਉਣਾ, ਠੀਕ ਹੈ।
ਚਾਹੇ ਤੁਸੀਂ ਪੇਪਰ ਪਿੱਛੇ ਛਪਵਾ ਦਿਓ, ਸਪਰੈਡ ਦ ਨਿਊਜ਼ ਆਲ ਓਵਰ ਦ ਟਾਊਨ, ਮਤਲਬ ਸਾਰੇ ਸ਼ਹਿਰ ਤੇ, ਜਿਸ ਸ਼ਹਿਰ ਚ ਰਹਿ ਰਿਹਾ ਹੈ ਉਸ ਸ਼ਹਿਰ ਦੇ ਵਿੱਚ ਸਪਰੈਡ ਮਤਲਬ ਫੈਲਾਣਾ, ਠੀਕ ਹੈ। ਇੱਕ ਇੱਕ ਬੰਦਾ ਖਬਰ ਪੜੇਗਾ, ਫਿਰ ਉਹ ਦੂਸਰੇ ਨੂੰ ਦੱਸੇਗਾ, ਫਿਰ ਉਹ ਤੀਸਰੇ ਨੂੰ ਦੱਸੇਗਾ, ਠੀਕ ਹੈ ਨਾ। ਸਪਰੈਡ ਦ ਨਿਊਜ਼ ਆਲ ਓਵਰ ਦ ਟਾਊਨ ਮਤਲਬ ਉਸ ਖਬਰ ਨੂੰ ਚਾਹੇ ਤਾਂ ਸਾਰੇ ਸ਼ਹਿਰ ਚ ਫੈਲਾ ਦੋ। But nothing's going to get me up. ਪਰ ਅੱਜ ਮੈਨੂੰ ਕੋਈ ਨਹੀਂ ਉਠਾ ਸਕਦਾ, ਠੀਕ ਹੈ। ਅੱਜ ਮੈਨੂੰ ਕੁਛ ਵੀ ਕਰ ਲਓ ਤੁਸੀਂ, ਅੱਜ ਨਹੀਂ ਮੈਂ ਉੱਠਣਾ। Today I am staying down. ਅੱਜ ਮੈਂ ਸਿਰਫ ਸੋਣਾ ਹੈ, ਸਿਰਫ ਬੈਡ ਤੇ ਹੀ ਰਹਿਣਾ ਹੈ, ਅੱਜ ਨਹੀਂ ਮੈਂ ਉੱਠਣਾ। You can put up the whole thing on TV. ਠੀਕ ਹੈ, ਚਾਹੇ ਨਿਊਜ਼ ਰਿਪੋਰਟਰ ਆਣ, ਟੀਵੀ ਵਾਲੇ ਰਿਪੋਰਟਰ, ਉਹ ਤੁਹਾਡੀ ਪੂਰੀ ਵੀਡੀਓ ਬਣਾ ਲੈਣ ਕਿ ਹਾਂਜੀ ਮਾਰਸ਼ਮੈਲੋ ਕੇਕ ਵੀ ਲਿਆਂਦਾ ਹੈ, ਸਟ੍ਰਾਬਰੀ ਸ਼ੇਕ ਵੀ ਲਿਆਂਦਾ, ਬਟਰ ਸਕੋਚ ਆਈਸਕ੍ਰੀਮ ਵੀ ਲਿਆਂਦੀ ਹੈ, ਏਦਾਂ ਉੱਤੇ ਪਾਣੀ ਵੀ ਪਾ ਦਿੱਤਾ ਹੈ, ਇੰਨਾ ਕੁਛ ਕਰਤਾ, ਪਰ ਉਹ ਨਹੀਂ ਉੱਠਿਆ। ਕੌਣ? ਮੁੰਡਾ, ਠੀਕ ਹੈ। ਉਹ ਬੋਏ ਜਿਹੜਾ ਹੈ, ਉਹ ਜਿਹੜਾ ਕਹਿ ਰਿਹਾ ਕਿ ਅੱਜ ਨਹੀਂ ਮੈਂ ਉੱਠਣਾ, ਅੱਜ ਮੈਂ ਸਿਰਫ ਸੋਣਾ ਹੈ, ਉਹ ਅੱਜ ਨਹੀਂ ਉੱਠਿਆ। ਚਾਹੇ ਤੁਸੀਂ ਇਹ ਵਾਲੀ ਖਬਰ ਬਣਾ ਕੇ ਟੀਵੀ ਤੇ ਵੀ ਲਗਾ ਦੋ, ਬਟ ਆਈ ਵੋਂਟ ਗੈਟ ਅਪ ਟੂਡੇ, ਪਰ ਅੱਜ ਨਹੀਂ ਮੈਂ ਉੱਠਣਾ, ਠੀਕ ਹੈ। ਕੁਛ ਵੀ ਹੋ ਜਾਏ, ਅੱਜ ਨਹੀਂ ਮੈਂ ਉੱਠਣਾ। ਟੂਡੇ ਇਜ਼ ਮਾਈ ਡੇ, ਅੱਜ ਮੇਰਾ ਦਿਨ ਹੈ। ਫੋਰ ਵੂਜ਼ੀ ਨੂਜ਼ੀ, ਕਾਹਦੇ ਲਈ? ਸਾਰਾ ਦਿਨ ਸੌਣ ਲਈ, ਸੁਸਤੀ ਮਾਰਨ ਲਈ। ਵੂਜ਼ੀ ਸਨੂਜ਼ੀ ਮਤਲਬ ਬਹੁਤ ਜ਼ਿਆਦਾ ਨੀਂਦ ਆ ਰਹੀ ਹੈ, ਬਸ ਸੋਣਾ ਹੈ, ਅੱਜ ਸੁਸਤਾਨਾ ਹੈ, ਠੀਕ ਹੈ। ਤੇ ਤੁਸੀਂ ਸੋਚੋ ਅੱਜ ਕਿਹੜਾ ਦਿਨ ਹੋਏਗਾ, ਕਿਹੜਾ ਦਿਨ ਹੋਏਗਾ, ਕਿਸ ਦਿਨ ਤੁਹਾਨੂੰ ਮਿਲਦਾ ਟਾਈਮ ਕਿ ਹਾਂ ਤੁਸੀਂ ਸੋ ਸਕਦੇ ਹੋ, ਬਹੁਤ ਸੋ ਸਕਦੇ ਹੋ। ਮੰਮਾ ਵੀ ਕਹਿ ਦਿੰਦੀ ਹੈ ਕਿ ਚੱਲ ਬੇਟਾ ਕੱਲ੍ਹ ਤੇ ਛੁੱਟੀ ਹੈ, ਤੂੰ ਆਰਾਮ ਨਾਲ ਉੱਠ ਜੀ। ਗੈਸ ਕਰੋ, ਗੈਸ ਕਰੋ, ਮੈਨੂੰ ਲੱਗਦਾ ਚੱਲ ਲਿਆ ਹੋਣਾ, ਠੀਕ ਹੈ ਨਾ। ਤੇ ਅੱਜ ਕਿਹੜਾ ਦਿਨ ਹੈ? ਅੱਜ ਹੈ ਸੰਡੇ, ਵੈਰੀ ਗੁੱਡ, ਠੀਕ ਹੈ। ਅੱਜ ਸੰਡੇ ਹੈ, ਸੰਡੇ ਤਾਂ ਵੀ ਕਦੇ ਅੱਜ ਉਹਨੂੰ ਇਹ ਨਹੀਂ ਕੋਈ ਕਹਿ ਰਿਹਾ ਕਿ ਤੂੰ ਸਕੂਲ ਜਾਣਾ, ਨਾ ਉਹ ਇਹ ਕਹਿ ਰਿਹਾ ਕਿ ਚਾਹੇ ਮੈਨੂੰ ਸਕੂਲ ਭੇਜੋ, ਠੀਕ ਹੈ ਨਾ। ਮਤਲਬ ਅੱਜ ਸੰਡੇ ਆ, ਤੇ ਉਹ ਸੋਣ ਲਈ ਉਹ ਕਹਿ ਰਿਹਾ ਅੱਜ ਮੇਰਾ ਦਿਨ ਹੈ, ਅੱਜ ਮੈਂ ਸੋਣਾ ਹੈ, ਠੀਕ ਹੈ। ਤੇ ਆਪਾਂ ਪੋਇਮ ਨੂੰ ਰਿਸਾਈਟ ਕਰ ਲਿਆ, ਠੀਕ ਹੈ। ਇੱਕ ਵਾਰ ਸਾਰੀ ਪੋਇਮ ਇੱਕ ਵਾਰ ਮੈਂ ਬੋਲੀ, ਪਿੱਛੋਂ ਤੁਸੀਂ ਬੋਲੀ, ਠੀਕ ਹੈ। ਆਪਾਂ ਰਿਸਾਈਟ ਕਰ ਲਿਆ, ਵਰਡ ਟੂ ਵਰਡ ਰਿਸਾਈਟ ਕਰ ਲਿਆ। ਉਸ ਤੋਂ ਬਾਅਦ ਪੋਇਮ ਦੀ ਹਰ ਲਾਈਨ ਨੂੰ ਮੈਂ ਤੁਹਾਨੂੰ ਪੰਜਾਬੀ 'ਚ ਸਮਝਾ ਦਿੱਤਾ, ਠੀਕ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਪੋਇਮ ਸਮਝ ਆ ਗਈ ਹੋਏਗੀ। ਅਗਲੇ ਪਾਰਟ ਵਿੱਚ ਆਪਾਂ ਇਸ ਪੋਇਮ ਦੀ ਬੈਕ ਐਕਸਰਸਾਈਜ਼ ਸ਼ੁਰੂ ਕਰਾਂਗੇ, ਵਰਡ ਮੀਨਿੰਗ ਦੈਨ ਜਿੰਨੀਆਂ ਵੀ ਐਕਸਰਸਾਈਜ਼ਸ ਹੈ ਉਹ ਸਾਰੀਆਂ ਮੈਂ ਇਸੇ ਤਰ੍ਹਾਂ PPT ਦੇ ਥਰੂ ਹੀ ਕਰਾਉਂਗੀ ਤੁਹਾਨੂੰ, ਠੀਕ ਹੈ। ਤੇ ਹੋ ਸਕਦਾ ਹੈ, ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਏਗੀ। ਤੇ ਪਲੀਜ਼ ਜੇ ਪਸੰਦ ਆਈ ਹੈ, ਜੇ ਕੰਮ ਦੀ ਹੈ ਸਾਡੇ, ਜੇ ਤੁਹਾਨੂੰ ਲੱਗਦਾ ਕਿ ਹਾਂ ਇਹ ਵੀਡੀਓ ਤੁਹਾਨੂੰ ਮਦਦ ਕਰ ਰਹੀ ਹੈ, ਤਾਂ ਪਲੀਜ਼ ਇਹਨੂੰ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਨਾ। ਥੈਂਕ ਯੂ ਫੋਰ ਵਾਚਿੰਗ।